ਅੱਜ ਅਸੀਂ ਜਾ ਲਿਆ ਰਮੋ ਦੇ ਪੇਕੇ ਲੈ ਵੇਖ ਕਿਵੇਂ ਦਵਾ ਦਵਾ ਜੁੱਤੀ ਸਾਫ਼ ਕਰੀ ਜਾਂਦੀ ਕਰ ਲਾ ਕਰ ਲਾ ਕਿੰਨੇ ਕਿਵੇਂ ਦਸਾਂ ਦਿਨਾਂ ਵਾਲਾ ਕੰਮ ਹੈ ਨੀ ਗਾ ਤਾਂ ਫਿਰ ਮੈਂ ਵੀ ਉਤਰਿਆ ਪਊਗਾ ਮੈਂ ਤਾਂ ਦੋ ਦਿਨ ਨਹੀਂ ਰੱਖਦਾ ਜੀ ਤੈਨੂੰ ਕਿੰਨੇ ਦਿਨ ਰੱਖ ਲਿਆ ਹਾਂ ਮੈਂ ਤਾਂ ਪੰਜਾਂ ਦਿਨਾਂ ਤੋਂ ਦੋ ਦਿਨ ਰਹਿ ਗਏ ਤਾਂ ਕਰਨ ਲੱਗ ਜਾਂਦੇ ਜਾਣਾ ਕਿੱਧਰ ਆ ਤੁਸੀਂ ਹਾਂਜੀ ਮੈਂ ਰੈਡੀ ਸੀ ਤੁਸੀਂ ਰੈਡੀ ਹਾਂ ਬਣ ਗਈ ਨਾ ਚੱਲ ਗਏ ਮਤਕ ਮਤਕ ਚਾਹ ਲੈ ਗੱਭਰੂ ਦੀ ਚਲੋ ਲੱਸੀ ਇੱਕ ਇੱਕ ਚੀਜ਼ ਕਰਕੇ ਫੜਾਉਣੀ ਪੈਂਦੀ ਹੈ ਰੀੜ ਲੈ ਲਈ ਚਾਰਜਰ ਵਾਲੀ ਰੀੜ ਕਿਆ ਕੌਣ ਲੈ ਕੇ ਆਊਗਾ ਚੱਕ ਕੇ ਖੋਲ ਲਓ ਪਾਣੀ ਵਾਲੀ ਬੋਤਲ ਹਾਂਜੀ ਹੁਣ ਅਸੀਂ ਜਾ ਰਹੇ ਹਾਂ ਵੈਰੋ ਕੀ ਗੁਰਦੁਆਰਾ ਸਾਹਿਬ ਬਾਬਾ ਦਰਬਾਰੀ ਦਾਸ ਜੀ ਦੇ ਅਤੇ ਨਾਲ ਸਾਡੇ ਬੱਚੇ ਚੱਲੇ ਆ ਮੇਰੇ ਭਤੀਜੇ ਔਰ ਸਾਡਾ ਡਰਾਈਵਰ ਸਾਹਿਬ ਪਿੱਛੇ ਮੇਰਾ ਭਰਾ ਦੇ ਭਰਜਾਈ ਆ ਦੋਨੋਂ ਆ ਸਾਡੇ ਨਿਆਣੇ ਨਾਲ ਇੱਧਰ ਪੁੱਗਾ ਕਰੇ ਇੱਧਰ ਦੀ ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਜਾ ਕੇ ਹਾਂਜੀ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਆ ਬੈਠੀ ਸਾਡੀ ਫੈਮਿਲੀ ਹਾਂਜੀ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ ਜੀ ਹੁਣ ਅਸੀਂ ਮੱਥਾ ਟੇਕਣ ਲੱਗੇ ਹਾਂ ਜੀ ਵੈਰੋ ਕੇ ਗੁਰਦੁਆਰਾ ਸਾਹਿਬ ਆ ਤੁਸੀਂ ਦੇਖਿਓ ਜਾਣਾ
ਜਨਤਾ ਸਾਰੀ ਸਾਡੀ ਲੰਗਰ ਅਸੀਂ ਪਹਿਲਾਂ ਖਾ ਲਿਆ, ਅਸੀਂ ਖਾ ਚੁੱਕੇ ਹਾਂ ਰੋਟੀ। ਆਹ ਦੇਖੋ ਖਾ ਕੇ ਭੱਜੇ ਆਉਂਦੇ ਆ। ਲੰਗਰ ਹਾਲ ਆ ਬਹੁਤ ਸ਼ਾਨਦਾਰ ਬਣਿਆ ਹੋਇਆ ਵਾ। ਤੁਸੀਂ ਵੀ ਆਓ ਇੱਥੇ, ਬਹੁਤ ਵਧੀਆ ਹੈ। ਹਾਂ ਰੋਟੀ ਖਾ ਕੇ ਜਾ ਰਹੇ ਆ ਬਾਹਰ। ਕਿੰਨੇ ਦਿਨ ਰਹੇਗਾ? ਰੋਂਦਾ ਦਿਨ ਪੱਕਾ ਰੋਏਗਾ? ਗੁਰਦੁਆਰਾ ਵਿੱਚ ਆ ਕੇ ਨੀ ਗਾਣੇ ਗਾਉਣੇ? ਫੋਨ ਕਰ ਰਹੇ ਆ ਗੁਰਦੁਆਰਾ ਸਾਹਿਬ ਤੋਂ ਵਾਪਸੀ ਅਸੀਂ। ਆਹ ਇਤਿਹਾਸ ਲਿਖੇ ਹੋਏ ਆ। ਪਾਰਕਿੰਗ ਵੀ ਬਹੁਤ ਖੁੱਲ੍ਹੀ ਹੈ ਇੱਥੋਂ ਦੀ। ਦੇਖੋ ਅਸੀਂ ਵੀ ਆਪਣੀ ਗੱਡੀ ਇੱਧਰਲੀ ਸਾਈਡ ਲਗਾਈ ਸੀ। ਵੈਸੇ ਅੱਜ ਤਾਂ ਕੋਈ ਵੀ ਰਸ਼ ਹੈ ਨਹੀਂ ਗਾ, ਮੱਸਿਆ 'ਤੇ ਬਹੁਤ ਸਾਰਾ ਰਸ਼ ਹੁੰਦਾ ਇੱਥੇ। ਚਲੋ ਬੈਠੋ।